ਕਾਲ ਦੈਨਿਕ ਸਵੇਰਾ ਟੀਵੀ ਦੇਖ ਰਹੇ ਹੋ ਤੁਸੀਂ ਹੁਣ ਤੋਂ ਥੋੜੀ ਦੇਰ ਪਹਿਲਾਂ ਅਸੀਂ ਜਿਹੜੀ ਖਬਰ ਤੁਹਾਨੂੰ ਦਿੱਤੀ ਸੀ ਦੈਨਿਕ ਸਵੇਰਾ ਤੇ ਸਭ ਤੋਂ ਪਹਿਲਾਂ ਕਿ ਰਾਣਾ ਗੁਰਮੀਤ ਸਿੰਘ ਸੋਢੀ ਜਿਹੜੇ ਉਹ ਬੀਜੇਪੀ ਦੇ ਵਿੱਚ ਸ਼ਾਮਲ ਹੋਣ ਜਾ ਰਹੇ ਨੇ ਤੇ ਰਾਣਾ ਗੁਰਮੀਤ ਸਿੰਘ ਸੋਢੀ ਨੇ ਅਸਤੀਫਾ ਦੇ ਦਿੱਤਾ ਹੈ ਕਾਂਗਰਸ ਦੀ ਪ੍ਰਾਇਮਰੀ ਮੈਂਬਰਸ਼ਿਪ ਤੋਂ ਕਾਂਗਰਸ ਦੇ ਸਾਰੇ ਅਹੁਦਿਆਂ ਤੋਂ ਤੇ ਪਾਰਟੀ ਦੀ ਮੈਂਬਰਸ਼ਿਪ ਤੋਂ ਅਸਤੀਫਾ ਦੇ ਦਿੱਤਾ ਹੈ ਹੁਣ ਤੋਂ ਕੁਝ ਹੀ ਮਿੰਟ ਪਹਿਲਾਂ ਈਮੇਲ ਦੇ ਜ਼ਰੀਏ ਰਾਣਾ ਗੁਰਮੀਤ ਸਿੰਘ ਸੋਢੀ ਨੇ ਆਪਣਾ ਅਸਤੀਫਾ ਸੋਨੀਆ ਗਾਂਧੀ ਨੂੰ ਭੇਜ ਦਿੱਤਾ ਹੈ ਪਰ ਆਪਣਾ अस्तीफा देने तो पहला राणा सोढ़ी ने कांग्रेस पंजाब कांग्रेस की लीडरशिप से बड़े गंभीर इल्जाम लाए ने वड्डे इल्जाम लाए ने कहा जा रहा है कि पार्टी की लीडरशिप की अंदरूनी खानाजंगी तो अंदरूनी लड़ाई तो वह बहुत दुखी ने बहुत आहत ने पर वो हेल्पलैस ने मजबूर ने इसका कुछ भी नहीं किया जा सकता पार्टी की सीनियर लीडरशिप के उत्ते इल्जाम लाए ने यानी पार्टी के चरणजीत सिंह चन्नी का नाम इस दे विच लिया जा सकता है इस दे विच नवजोत सिंह सिद्धू का नाम क्योंकि पार्टी के जिहड़े मौजूदा पंजाब सरकार गरीबां दी सरकार सूबा सरकार दे वल्लों जिथे मेरा घर मेरे नाम ते बसेरा स्कीम वर्गियां गरीब पक्षी मुहिमां दी शुरुआत कीती गई है उत्थे ही पंज मरला प्लाट स्कीम के तहत भी लाभपात्रियों नूं सनदां वंडियां जा रही ने बेजमीने लोगों पंज पंज मरले के प्लाट देख के खुद मुख्यमंत्री चन्नी ने उन्हां दी आवाज सुनी है पंज मरले तक के प्लाट दो महीनों से असीं 36,000 जारी कर चुके नोटिफिकेशन हो गई है दो महीनों 36,000 लोगों दे चुके हैं पंचायतों ने देने हैं पंचायतों नूं हुक्म किए गए हैं उन्हों का सिस्टम सरल किया गया है कि अपनी जमीन विचों अद ते ज़्यादा नहीं देनी जमीन लेकिन पांच पांच मरले के लोड़वंद लोगों नूं दो ये फैसला पंजाब दे विच लागू है पंजाब सरकार दे वल्लों लगातार सैकड़े लाभपात्रियों नूं पांच पांच मरले के प्लाटां दीआं सनदां वंडियां जा रहीआं ने जिन्हां लोगों नूं ये प्लाटां दीआं सनदां मिलीआं ने उन्हां दी जिंदगी ही बदल गई है कर कर चली गल पंजाब सरकार कर दी मसले हल धड़े जिहड़े वड्डे लीडर इन फाइटिंग दे विच लगे हुए ने उन्हां दे उत्ते नाम लए बिना हालांकि अपने अस्तीफे दे विच उन्हां ने किसे दा नाम नहीं लिया पर उन्हां ने कहा कि पार्टी दी स्टेट लीडरशिप है जिहड़ी उह इन फाइटिंग आपसी लड़ाई दे विच उलझी हुई है ते पंजाब दा नुकसान किया जा रहा है वड्डे एलीगेशन उन्होंने अपने अस्तीफे दे विच लाए ने जिहड़ा अस्तीफा उन्होंने सोनिया गांधी नूं भेजिया कह रहे कि मैं सफोकेशन घुटन महसूस कर रहा सीगा पार्टी दे विच कि अपने निजी मुफादां दे लई पार्टी दी लीडरशिप है जिहड़ी उह पंजाब नूं बर्बादी दे वल लैके जा रही है पंजाब दा नुकसान किया जा रहा है अपने पोलीटिकल गेंस दे लई उन्हां आख्या कि पंजाब की जिहड़ी अमन शांति नूं भी जिहड़ा वो ताकते रख्या जा रहा है पार्टी की अमन शांति नूं रिस्टोर करन दे लई पार्टी की लीडरशिप जिहड़ी है वो कोई काम नहीं कर रही अपने निजी मुफादां दे लई पार्टी दे सीनियर लीडरशिप पंजाब दे विच लड़ाई कर रही है वड्डे एलीगेशन हैगे ने पार्टी दे सीनियर लीडर राणा गुरमीत सोढ़ी साबका मंत्री मौजूदा MLA सीगे गुरु हर साहिब तो जिन्हां ने इमीजिएट इफेक्ट दे नाल जिहड़ा अस्तीफा दिता है कि मैं अपनी पार्टी की सारे अहुदेदार तो पार्टी की प्राइमरी मैंबरशिप तो अस्तीफा देना कहिंदे ने कि बॉर्डर स्टेट हैगा पंजाब उसकी अमन शांति बहाल करन दे लई काम नहीं किया जा रहा लीडर जिहड़े ने अपनी पावर स्ट्रगल दे विच उलझे हुए ने अपने निजी मुफादा की पूर्ति दे विच उलझे हुए ने यानी मुख तौर पर जिहड़े मन्ने जांदे पंजाब दे विच चरणजीत चन्नी बनाम नवजोत सिंह सिद्धू बनाम सुनील जाखड़ बनाम प्रताप सिंह बाजवा कुल मिला के चिट्ठी दे विच इन्हां लीडरां दे नाम नहीं लए गए पर अपने तौर दे उत्ते उन्होंने पार्टी की सारी सीनियर लीडरशिप नूं टारगेट किया है कि पार्टी के लीडर जिहड़े अपने निजी पोलीटिकल हितों नूं पूरा करन दे विच जुटे हुए ने ते पंजाब की खुशहाली बेहतरी वल कोई ध्यान नहीं दे रहा कह रहे कि ऐसी स्थिति दे विच मैं खुद नूं खुद दे लई घुटन महसूस कर रहा सी इसे लई पार्टी के अहुदियां दे उत्तों अस्तीफा दे रहा पार्टी की मैंबरशिप तो अस्तीफा दे रहा ते हुण अधिकारिक तौर पर राणा गुरमीत सिंह सोढ़ी ने कांग्रेस पार्टी तो खुद नूं अलग कर रहे मन्या जा एक कांग्रेस ज्वाइन कर चुके ने सोम प्रकाश ने उन्होंने पार्टी दे विच जिहड़ी है वो शमूलियत करवाई हैगी है हुण कुछ ही मिनट दे विच असीं तुहानूं वो दृश्य भी दिखा दिंदे आ कि राणा गुरमीत सिंह सोढ़ी जिहड़े ने कांग्रेस छड्ड के हुण बीजेपी दे विच शामिल हो चुके ने
ਅਕਾਲ ਦੈਨਿਕ ਸਵੇਰਾ ਟੀਵੀ ਦੇਖ ਰਹੇ ਹੋ ਤੁਸੀਂ ਹੁਣ ਤੋਂ ਥੋੜੀ ਦੇਰ ਪਹਿਲਾਂ ਅਸੀਂ ਜਿਹੜੀ ਖਬਰ ਤੁਹਾਨੂੰ ਦਿੱਤੀ ਸੀ ਦੈਨਿਕ ਸਵੇਰਾ ਤੇ ਸਭ ਤੋਂ ਪਹਿਲਾਂ ਕਿ ਰਾਣਾ ਗੁਰਮੀਤ ਸਿੰਘ ਸੋਢੀ ਜਿਹੜੇ ਉਹ ਬੀਜੇਪੀ ਦੇ ਵਿੱਚ ਸ਼ਾਮਲ ਹੋਣ ਜਾ ਰਹੇ ਨੇ ਤੇ ਰਾਣਾ ਗੁਰਮੀਤ ਸਿੰਘ ਸੋਢੀ ਨੇ ਅਸਤੀਫਾ ਦੇ ਦਿੱਤਾ ਹੈ ਕਾਂਗਰਸ ਦੀ ਪ੍ਰਾਇਮਰੀ ਮੈਂਬਰਸ਼ਿਪ ਤੋਂ ਕਾਂਗਰਸ ਦੇ ਸਾਰੇ ਅਹੁਦਿਆਂ ਤੋਂ ਤੇ ਪਾਰਟੀ ਦੀ ਮੈਂਬਰਸ਼ਿਪ ਤੋਂ ਅਸਤੀਫਾ ਦੇ ਦਿੱਤਾ ਹੈ ਹੁਣ ਤੋਂ ਕੁਝ ਹੀ ਮਿੰਟ ਪਹਿਲਾਂ ਈਮੇਲ ਦੇ ਜ਼ਰੀਏ ਰਾਣਾ ਗੁਰਮੀਤ ਸਿੰਘ ਸੋਢੀ ਨੇ ਆਪਣਾ ਅਸਤੀਫਾ ਸੋਨੀਆ ਗਾਂਧੀ ਨੂੰ ਭੇਜ ਦਿੱਤਾ ਹੈ ਪਰ ਆਪਣਾ ਅਸਤੀਫਾ ਦੇਣ ਤੋਂ ਪਹਿਲਾਂ ਰਾਣਾ ਸੋਢੀ ਨੇ ਕਾਂਗਰਸ ਪੰਜਾਬ ਕਾਂਗਰਸ ਦੀ ਲੀਡਰਸ਼ਿਪ ਤੇ ਬੜੇ ਗੰਭੀਰ ਇਲਜ਼ਾਮ ਲਾਏ ਨੇ ਵੱਡੇ ਇਲਜ਼ਾਮ ਲਾਏ ਨੇ ਕਿਹਾ ਜਾ ਰਿਹਾ ਕਿ ਪਾਰਟੀ ਦੀ ਲੀਡਰਸ਼ਿਪ ਦੀ ਅੰਦਰੂਨੀ ਖਾਨਾਜੰਗੀ ਤੋਂ ਅੰਦਰੂਨੀ ਲੜਾਈ ਤੋਂ ਉਹ ਬਹੁਤ ਦੁਖੀ ਨੇ ਬਹੁਤ ਆਹਤ ਨੇ ਪਰ ਉਹ ਹੈਲਪਲੈਸ ਨੇ ਮਜਬੂਰ ਨੇ ਇਸਦਾ ਕੁਝ ਵੀ ਨਹੀਂ ਕੀਤਾ ਜਾ ਸਕਦਾ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਦੇ ਉੱਤੇ ਇਲਜ਼ਾਮ ਲਾਏ ਨੇ ਯਾਨੀ ਪਾਰਟੀ ਦੇ ਚਰਨਜੀਤ ਸਿੰਘ ਚੰਨੀ ਦਾ ਨਾਮ ਇਸਦੇ ਵਿੱਚ ਲਿਆ ਜਾ ਸਕਦਾ ਹੈ ਇਸਦੇ ਵਿੱਚ ਨਵਜੋਤ ਸਿੰਘ ਸਿੱਧੂ ਦਾ ਨਾਮ ਕਿਉਂਕਿ ਪਾਰਟੀ ਦੇ ਜਿਹੜੇ ਮੌਜੂਦਾ ਧੜੇ ਜਿਹੜੇ ਵੱਡੇ ਲੀਡਰ ਇਨ ਫਾਈਟਿੰਗ ਦੇ ਵਿੱਚ ਲੱਗੇ ਹੋਏ ਨੇ ਉਹਨਾਂ ਦੇ ਉੱਤੇ ਨਾਮ ਲਏ ਬਿਨਾਂ ਹਾਲਾਂਕਿ ਆਪਣੇ ਅਸਤੀਫੇ ਦੇ ਵਿੱਚ ਉਹਨਾਂ ਨੇ ਕਿਸੇ ਦਾ ਨਾਮ ਨਹੀਂ ਲਿਆ ਪਰ ਉਹਨਾਂ ਨੇ ਕਿਹਾ ਕਿ ਪਾਰਟੀ ਦੀ ਸਟੇਟ ਲੀਡਰਸ਼ਿਪ ਹੈ ਜਿਹੜੀ ਉਹ ਇਨ ਫਾਈਟਿੰਗ ਆਪਸੀ ਲੜਾਈ ਦੇ ਵਿੱਚ ਉਲਝੀ ਹੋਈ ਹੈ ਅਤੇ ਪੰਜਾਬ ਦਾ ਨੁਕਸਾਨ ਕੀਤਾ ਜਾ ਰਿਹਾ ਵੱਡੇ ਐਲੀਗੇਸ਼ਨ ਉਹਨਾਂ ਨੇ ਆਪਣੇ ਅਸਤੀਫੇ ਦੇ ਵਿੱਚ ਲਾਏ ਨੇ ਜਿਹੜਾ ਅਸਤੀਫਾ ਉਹਨਾਂ ਨੇ ਸੋਨੀਆ ਗਾਂਧੀ ਨੂੰ ਭੇਜਿਆ ਉਹ ਕਹਿ ਰਿਹਾ ਕਿ ਮੈਂ ਸਫੋਕੇਸ਼ਨ ਘੁਟਣ ਮਹਿਸੂਸ ਕਰ ਰਿਹਾ ਸੀਗਾ ਪਾਰਟੀ ਦੇ ਵਿੱਚ ਕਿ ਆਪਣੇ ਨਿੱਜੀ ਮੁਫਾਦਾਂ ਦੇ ਲਈ ਪਾਰਟੀ ਦੀ ਲੀਡਰਸ਼ਿਪ ਹੈ ਜਿਹੜੀ ਉਹ ਪੰਜਾਬ ਨੂੰ ਬਰਬਾਦੀ ਦੇ ਵੱਲ ਲੈ ਕੇ ਜਾ ਰਹੀ ਹੈ ਪੰਜਾਬ ਦਾ ਨੁਕਸਾਨ ਕੀਤਾ ਜਾ ਰਿਹਾ ਹੈ ਆਪਣੇ ਪੋਲੀਟੀਕਲ ਗੇਨਸ ਦੇ ਲਈ ਉਹਨਾਂ ਆਖਿਆ ਕਿ ਪੰਜਾਬ ਦੀ ਜਿਹੜੀ ਅਮਨ ਸ਼ਾਂਤੀ ਨੂੰ ਵੀ ਜਿਹੜਾ ਉਹ ਤਾਕ 'ਤੇ ਰੱਖਿਆ ਜਾ ਰਿਹਾ ਪਾਰਟੀ ਦੀ ਅਮਨ ਸ਼ਾਂਤੀ ਨੂੰ ਰੀਸਟੋਰ ਕਰਨ ਦੇ ਲਈ ਪਾਰਟੀ ਦੀ ਲੀਡਰਸ਼ਿਪ ਜਿਹੜੀ ਹੈ ਉਹ ਕੋਈ ਕੰਮ ਨਹੀਂ ਕਰ ਰਹੀ ਆਪਣੇ ਨਿੱਜੀ ਮੁਫਾਦਾਂ ਦੇ ਲਈ ਪਾਰਟੀ ਦੇ ਸੀਨੀਅਰ ਲੀਡਰਸ਼ਿਪ ਪੰਜਾਬ ਦੇ ਵਿੱਚ ਲੜਾਈ ਕਰ ਰਹੀ ਹੈ ਵੱਡੇ ਐਲੀਗੇਸ਼ਨ ਹੈਗੇ ਨੇ ਪਾਰਟੀ ਦੇ ਸੀਨੀਅਰ ਲੀਡਰ ਰਾਣਾ ਗੁਰਮੀਤ ਸੋਢੀ ਸਾਬਕਾ ਮੰਤਰੀ ਮੌਜੂਦਾ MLA ਸੀਗੇ ਗੁਰੂ ਹਰ ਸਾਹਿਬ ਤੋਂ ਜਿਨ੍ਹਾਂ ਨੇ ਇਮੀਡੀਏਟ ਇਫੈਕਟ ਦੇ ਨਾਲ ਜਿਹੜਾ ਅਸਤੀਫਾ ਦਿੱਤਾ ਹੈ ਕਿ ਮੈਂ ਆਪਣੀ ਪਾਰਟੀ ਦੀ ਸਾਰੇ ਅਹੁਦਿਆਂ ਤੋਂ ਅਤੇ ਪਾਰਟੀ ਦੀ ਪ੍ਰਾਇਮਰੀ ਮੈਂਬਰਸ਼ਿਪ ਤੋਂ ਅਸਤੀਫਾ ਦੇਣਾ ਉਹ ਕਹਿੰਦੇ ਨੇ ਕਿ ਬਾਰਡਰ ਸਟੇਟ ਹੈਗਾ ਪੰਜਾਬ ਉਸਦੀ ਅਮਨ ਸ਼ਾਂਤੀ ਨੂੰ ਬਹਾਲ ਕਰਨ ਦੇ ਲਈ ਕੰਮ ਨਹੀਂ ਕੀਤਾ ਜਾ ਰਿਹਾ ਲੀਡਰ ਜਿਹੜੇ ਨੇ ਆਪਣੀ ਪਾਵਰ ਸਟਰਗਲ ਦੇ ਵਿੱਚ ਉਲਝੇ ਹੋਏ ਨੇ ਆਪਣੇ ਨਿੱਜੀ ਮੁਫਾਦਾਂ ਦੀ ਪੂਰਤੀ ਦੇ ਵਿੱਚ ਉਲਝੇ ਹੋਏ ਨੇ ਯਾਨੀ ਮੁੱਖ ਤੌਰ 'ਤੇ ਜਿਹੜੇ ਮੰਨੇ ਜਾਂਦੇ ਪੰਜਾਬ ਦੇ ਵਿੱਚ ਚਰਨਜੀਤ ਚੰਨੀ ਬਨਾਮ ਨਵਜੋਤ ਸਿੰਘ ਸਿੱਧੂ ਬਨਾਮ ਸੁਨੀਲ ਜਾਖੜ ਬਨਾਮ ਪ੍ਰਤਾਪ ਸਿੰਘ ਬਾਜਵਾ ਕੁੱਲ ਮਿਲਾ ਕੇ ਚਿੱਠੀ ਦੇ ਵਿੱਚ ਇਹਨਾਂ ਲੀਡਰਾਂ ਦੇ ਨਾਮ ਨਹੀਂ ਲੈ ਗਏ ਪਰ ਆਪਣੇ ਤੌਰ ਦੇ ਉੱਤੇ ਉਹਨਾਂ ਨੇ ਪਾਰਟੀ ਦੀ ਸਾਰੀ ਸੀਨੀਅਰ ਲੀਡਰਸ਼ਿਪ ਨੂੰ ਟਾਰਗੇਟ ਕੀਤਾ ਹੈ ਕਿ ਪਾਰਟੀ ਦੇ ਲੀਡਰ ਜਿਹੜੇ ਆਪਣੇ ਨਿੱਜੀ ਪੋਲੀਟੀਕਲ ਹਿੱਤਾਂ ਨੂੰ ਪੂਰਾ ਕਰਨ ਦੇ ਵਿੱਚ ਜੁਟੇ ਹੋਏ ਨੇ ਅਤੇ ਪੰਜਾਬ ਦੀ ਖੁਸ਼ਹਾਲੀ ਬਿਹਤਰੀ ਵੱਲ ਕੋਈ ਧਿਆਨ ਨਹੀਂ ਦੇ ਰਿਹਾ ਉਹ ਕਹਿ ਰਿਹਾ ਕਿ ਐਸੀ ਸਥਿਤੀ ਦੇ ਵਿੱਚ ਮੈਂ ਖੁਦ ਦੇ ਲਈ ਘੁਟਣ ਮਹਿਸੂਸ ਕਰ ਰਿਹਾ ਸੀ ਇਸੇ ਲਈ ਪਾਰਟੀ ਦੇ ਅਹੁਦਿਆਂ ਦੇ ਉੱਤੋਂ ਅਸਤੀਫਾ ਦੇ ਰਿਹਾ ਪਾਰਟੀ ਦੀ ਮੈਂਬਰਸ਼ਿਪ ਤੋਂ ਅਸਤੀਫਾ ਦੇ ਰਿਹਾ ਅਤੇ ਹੁਣ ਅਧਿਕਾਰਿਕ ਤੌਰ 'ਤੇ ਰਾਣਾ ਗੁਰਮੀਤ ਸਿੰਘ ਸੋਢੀ ਨੇ ਕਾਂਗਰਸ ਪਾਰਟੀ ਤੋਂ ਖੁਦ ਨੂੰ ਅਲੱਗ ਕਰ ਰਿਹਾ ਮੰਨਿਆ ਜਾ ਇੱਕ ਕਾਂਗਰਸ ਜੁਆਇਨ ਕਰ ਚੁੱਕੇ ਨੇ ਸੋਮ ਪ੍ਰਕਾਸ਼ ਨੇ ਉਹਨਾਂ ਨੂੰ ਪਾਰਟੀ ਦੇ ਵਿੱਚ ਜਿਹੜੀ ਆ ਉਹ ਸ਼ਮੂਲੀਅਤ ਕਰਵਾਈ ਹੈਗੀ ਹੈ ਹੁਣ ਕੁਝ ਹੀ ਮਿੰਟ ਦੇ ਵਿੱਚ ਅਸੀਂ ਤੁਹਾਨੂੰ ਉਹ ਦ੍ਰਿਸ਼ ਵੀ ਦਿਖਾ ਦਿੰਦੇ ਹਾਂ ਕਿ ਰਾਣਾ ਗੁਰਮੀਤ ਸਿੰਘ ਸੋਢੀ ਜਿਹੜੇ ਨੇ ਉਹ ਕਾਂਗਰਸ ਛੱਡ ਕੇ ਹੁਣ ਬੀਜੇਪੀ ਦੇ ਵਿੱਚ ਸ਼ਾਮਲ ਹੋ ਚੁੱਕੇ ਨੇ ਅਲੀਸ਼ਾ ਬੇਗਮ ਇੱਕ ਔਰਤ ਦਾ ਦੁੱਖ ਇੱਕ ਔਰਤ ਹੀ ਸਮਝ ਸਕਦੀ ਹੈ ਰੂਹਾਨੀ ਅਤੇ ਕਾਲੀ ਸ਼ਕਤੀਆਂ ਦੀ ਮਾਲਕਣ ਦੁਨੀਆ ਦਾ ਸਭ ਤੋਂ ਚਮਤਕਾਰੀ ਇਲਮ ਮੇਰੇ ਕੋਲ ਹੈ ਮੇਰੇ ਕੀਤੇ ਨੂੰ ਕੋਈ ਕੱਟ ਨਹੀਂ ਸਕਦਾ ਕਾਲਾ ਇਲਮ ਕਰਨਾ ਅਤੇ ਤੋੜਨਾ ਹਰ ਇੱਕ ਦੇ ਵੱਸ ਦੀ ਗੱਲ ਨਹੀਂ ਪਰੇਸ਼ਾਨੀ ਜਿਵੇਂ ਲਵ ਮੈਰਿਜ ਪਤੀ ਪਤਨੀ 'ਚ ਝਗੜਾ ਸੌਤਨ ਦੁਸ਼ਮਣ ਤੋਂ ਛੁਟਕਾਰਾ ਤਲਾਕ ਕੇਸ ਬੁਰੇ ਸੁਪਨੇ ਵਿਦੇਸ਼ ਯਾਤਰਾ ਬੁਰੀ ਸੰਗਤ ਜਾਂ ਨਸ਼ਾ ਛੁਡਾਉਣਾ ਬਿਮਾਰੀ 'ਚ ਦਵਾ ਨਾ ਲੱਗਣਾ ਵਸ਼ੀਕਰਨ ਇੱਕ ਸੱਚਾਈ ਹੈ ਵਸ਼ੀਕਰਨ ਕਰਵਾਓ ਮਨ ਚਾਹ ਪਿਆਰ ਪਾਓ ਕੀ ਤੁਹਾਡੀ ਕਿਸਮਤ 'ਚ ਲਾਟਰੀ ਦਾ ਯੋਗ ਹੈ ਜਾਂ ਨਹੀਂ ਸੱਚਾਈ ਜਾਣੋ ਲਾਟਰੀ ਨੰਬਰ ਪਾਓ ਭਾਵੇਂ 649 ਹੋਵੇ ਜਾਂ ਲੋਟੋ ਮੈਕਸ 11 ਘੰਟੇ 'ਚ ਕਰਵਾਓ ਹਰ ਪਰੇਸ਼ਾਨੀ ਦਾ ਹੱਲ ਘਰ ਬੈਠੇ ਅਸ਼ਟਾਮ ਪੇਪਰ ਤੇ ਲਿਖ ਕੇ ਲਵੋ ਕੰਮ ਦੀ ਗਾਰੰਟੀ ਜਾਂ ਕਹਿਣੇ ਤੋਂ ਬਾਅਦ ਤੁਰੰਤ ਸੰਪਰਕ ਕਰੋ ਤੁਹਾਡੀ ਹਰ ਗੱਲ ਗੁਪਤ ਰੱਖੀ ਜਾਵੇਗੀ ਅਲੀਸ਼ਾ ਬੇਗਮ ਵਰਲਡ ਫੇਮਸ ਬਾਬਾ ਸਲੀਮ ਖਾਨ 21 ਵਾਰ ਗੋਲਡ ਮੈਡਲਿਸਟ ਸਾਰੀਆਂ ਥਾਵਾਂ ਤੋਂ ਨਿਰਾਸ਼ ਅਤੇ ਮਾਯੂਸ ਹੋਣ ਵਾਲੇ ਇੱਕ ਵਾਰ ਫੋਨ ਜ਼ਰੂਰ ਕਰੋ ਜਿਵੇਂ ਚਾਹੋਗੇ ਉਵੇਂ ਹੋਏਗਾ ਇਟਸ ਮਾਈ ਪ੍ਰੋਮਿਸ ਇਮੀਡੀਏਟਲੀ ਰਿਜ਼ਲਟ ਓਪਨ ਚੈਲੰਜ ਇਲਮਾ ਦੇ ਮਾਹਿਰ A to Z ਸਮੱਸਿਆਵਾਂ ਦਾ ਫੋਨ ਤੇ ਘਰ ਬੈਠੇ ਕਰਵਾਓ ਹੱਲ ਵਸ਼ੀਕਰਨ ਅਤੇ ਮੁੱਠ ਕਰਨੀ ਲਵ ਮੈਰਿਜ ਸੌਤਨ ਅਤੇ ਦੁਸ਼ਮਣ ਤੋਂ ਛੁਟਕਾਰਾ ਪੱਕਾ ਕੰਮ ਪੱਕਾ ਹੱਲ 101% ਗਰੰਟੀ ਅਸ਼ਟਾਮ ਪੇਪਰ ਸਮੇਤ ਸਭ ਤੋਂ ਪਹਿਲਾਂ ਕੰਮ ਕਰਨ ਦਾ ਵਾਅਦਾ ਨੌਕਰੀ ਪ੍ਰਮੋਸ਼ਨ ਕਾਰੋਬਾਰ 'ਚ ਪਰੇਸ਼ਾਨੀ ਘਰ 'ਚ ਝਗੜਾ ਕੋਰਟ ਕੇਸ ਤਲਾਕ ਪ੍ਰਾਪਰਟੀ ਝਗੜਾ ਪਤੀ ਪਤਨੀ ਚਨਪਨ ਜਾਂ ਦੁਟੋਨਾ ਮਨਮੋਣੀ ਵਸ਼ੀਕਰਨ ਕਰਵਾਓ ਜਾਂ ਤੁੜਵਾਓ ਰੁੱਸੇ ਨੂੰ ਮਨਾਉਣਾ ਹੁਣੇ ਕਾਲ ਕਰੋ ਬਾਬਾ ਸਲੀਮ ਖਾਨ 98 199 37 467